ਕੀ ਆਖਰ ਜਦੋਂ ਐਨ ਪ੍ਰੋਪਰ ਤੁਸੀਂ ਦੇਸ਼ ਦੀ ਟੀਮ ਕਨੀ ਫਿਟਣਾ ਬਹੁਤ ਵੱਡਾ ਮਾਣ ਹੁੰਦਾ ਆਪਣੇ ਆਪ ਦੇ ਵਿੱਚ ਪ੍ਰੈਸ਼ਰ ਉਸ ਚੀਜ਼ ਦਾ ਵਧੂਗਾ ਜਾਂ ਆਪਦੇ ਪ੍ਰੈਕਟਿਸ ਤੇ ਭਰੋਸਾ ਕੀ ਹਾਂ ਨਹੀਂ ਤੁਸੀਂ ਕਰ ਦੇਣਾ ਨਹੀਂ ਨਹੀਂ ਪ੍ਰੈਸ਼ਰ ਤਾਂ ਘੱਟਦਾ ਸਾਰੇ ਸਾਲ ਇਸੇ ਦੀ ਤਾਂ ਮਿਹਨਤ ਕੀਤੀ ਬਸ ਉੱਥੇ ਜਾ ਕੇ ਇਹੀ ਚੀਜ਼ ਕਰਨੀ ਹੈ ਔਰ ਆਪਣੀ ਟੀਮ ਲਈ ਇਸ ਤੋਂ ਜਿੰਨਾ ਕਰ ਸਕਦੇ ਉਨਾ ਕਰਨਾ ਹੈ ਬਸ ਇੱਥੇ ਕਿ ਉੱਥੇ ਜਿੰਨਾ ਮੌਕਾ ਮਿਲੇਗਾ ਉਨਾ ਕਰਨਾ ਚਾਹੇ ਬੈਟਿੰਗ ਬੋਲਿੰਗ ਫੀਲਡਿੰਗ ਜਿੱਥੇ ਵੀ ਜਿੰਨਾ ਮਿਲੇਗਾ ਉਨੇ 'ਚ ਹੀ ਕਰਨਾ ਮੁੰਡਿਆਂ ਦੀ ਗੇਮ 'ਚ ਖੇਡਦੇ ਸੀ ਵਾਲੀਬਾਲ ਹੋਵੇ ਫੁੱਟ ਹਾਕੀ ਹੋਵੇ ਉਹ ਇਹਨੂੰ ਲੈ ਜਾਂਦੇ ਸੀ ਕਿ ਇਹ ਹਰ ਪਾਸੇ ਆਲਰਾਊਂਡਰ ਸੀ मैं किदा अकैडमी ज्वाइन की थी फिर जब पहला स्टेट खेडे से 19 का फिर मैं सोचा कि हम मैं अगे क्रिकेट ही परस्यू करना है ये मुंडिया वांगू रखी ये आदता भी सिर ते दस्तार बननी ये छोटे हुंदे पग बननी फैमिली बैकग्राउंड सी कि कोई भी मतलब कोई क्रिकेट खेडदा हो या वैसे खेड करदा नहीं कोई फैमिली बैकग्राउंड देखो जी बच्चे वैसे सब कुछ करना पड़ता है सत श्रीकाल हूँ तो कुछ समा पहला असी देखा सी कि किस तरह के नाल मोहाली जिले की जो गल की जाए तो अष्टदीप का नाम अगे आया सब तो ज्यादा कि क्रिकेट टीम नूं लैके चर्चा भी हुई तो हूँ एक नाम होर जुड़ गया जिदे च कही कि असी भी अक्सर हूँ इन्हों की गल्ला कराया करांगे मिलिया करांगे इन्हां नूं ते नाल ही जे देखा जाए तो पूरे जिले वास्ते माण दी भी गल है अमनजोत कौर वूमेन क्रिकेट टीम के सिलेक्शन हो चुकी है नाल पेरेंट्स है उन्होंने अज तक खैर पहली दफा करांगे गल तो उम्मीद यह भी रहेगी कि अगे जदों होर चंगा परफॉर्म करना ते उद बाद क्रिकेट टीम जिहड़ी जिहड़ी चीजां जितूगी तां फिर भी दुबारे मुलाकात होगी सत श्री अकाल जी पहला तो जे कहीए कि मैं ताइयों कहा भी अज चलो पहली मुलाकात है ते रब चाहूगा कि अगे भी इसे तरह के नाल खुशियां दे विच वाधा हुंदा रहूगा ते असीं तुहाडे नाल मुलाकात करदे रहांगे हुण शुरुआत जे कहीए अमनजोत दी क्योंकि माँ बाप वास्ते बहुत वड्डा इक समां हुंदा क्योंकि इन जे तुसीं बहुत सारियां चीजां देखियां होणियां कई थां ते आपदे आप नूं पिछे हटाया होना कदे अगे करिया होना फिर अज अमनजोत अगे आई आ शुरुआत जिंदगी दी आम परिवार है कह जा मिडिल क्लास दे विच आनी है ते एक तुसीं की कम कीता करदे हो साडा लकड़ी दा कम है जी ते ए फिर जदों लगदा सी तुहानूं क्योंकि फैमिली बैकग्राउंड सीगी कोई भी मतलब कोई क्रिकेट खेडदा होवे जां वैसे खेड करदा नहीं कोई फैमिली बैकग्राउंड नहीं सर अच्छा फिर किवें आप सोचा भी अमनजोत क्रिकेट दे विच अगे वधे जां इहदा आपदा फैसला सी इहदा अपना फैसला सी शौक इहनूं क्रिकेट वल सीगा जी अच्छा स्कूल च भी सीगी जी इह स्कूल दे विच भी इह मुंडिया दी गेम च खेडदे सी वॉलीबॉल होवे फुट हॉकी होवे उह इहनूं ले जांदे सी कि इह हर पासे आलराउंडर सीगी जी क्रिकेट इहदा ज्यादा शौक सीगा जी क्योंकि साडे मुंडे मुंडे खेडदे हुंदे सी इहनूं देख देख के इहदा शौक जाग गया जी मैं क्रिकेट ही खेडनी आ बच्चा मुकद्दर भाग इना जो ये चाहते हैं मुबारक जो भी की मेहनत रंग लिया कर पढ़ाई कर ली है पर क्रिकेट खेड रहना
रब ने भी जर्सी गिफ्ट करती है दस्तार बनी मर्जी इन्हें खुद प्रॉपर घर का काम आंदा इस कुड़ी नूं अपने इंडिपेंडेंट बनना है पर मैं अक्सर तौर ते हुंदा वी आम तौर ते साडे मीडिया वाले भी जदों जाने आ उत्थे हुंदा है वी मैं तुसीं भी सोच रहे होंगे ज्यादा गल मैं इन्हां नाल क्यों कर रहा क्योंकि इन्हां लोकां दी ही सैक्रीफाइस हुंदे ने पता नहीं कित्थे पिछे हटे होने कह सकदे सही गल कह रहे काम कर लो पिछे हटा गए साडा जी काम कर छड़ना पिया मैनूं हूँ पहले सवेरे अकैडमी इतने साढ़े पांच आते पौना घंटा लगता चंडीगढ़ छड़ के जिन्हें वापस आना फिर मैं उत्तर अठाई सैक्टर गुरुद्वारे ठहर जाता हूँ जी 9 बजे फिर वापस लैके फिर इधर आता जी बहुत औखा जाता है कहना बड़ा औखा जहा लगता हूँ उदो दिल से बीतती होनी भी आखिर होर लोग कम जाते हैं जो आपका कम छड़ना बहुत औखा जो बच्चे का फ्यूचर बना फिर कुछ तो त्याग करना ही पैना जी हूँ एक दिन उधर पेपर से जी क्योंकि बच्चे ये बहुत वधिया गल है जिवें इह कहिंदे ने कि तुसीं भी सारियां तंगियां फंगियां बहुत थावां ते आईयां होणियां क्योंकि जदों आपां देखदे आं इक्विपमेंट अज दे स्पोर्ट्स दे बहुत महंगे नेगे ते हर इक चीज़ लैणी ते उहनूं वास्ते फिर तुसीं वधिया करके दिखाउणा इह चीज़ दा महसूस होया किसे पासों जां इन्हां ने हुण दित्ता तुहानूं कदे जां नहीं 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 बिल्कुल भी नहीं पर इह कि हर टाइम ते मैनूं जो चीज़ दी जरूरत सी ओह चीज़ मिलदी रही है मतलब मैनूं बहुत ज्यादा इह ने कि देखो जी बच्चे वैसे सब कुछ करना पैंदा है जी छड़ना ही पैंदा अपना मन मारना पैंदा तैयो तो बच्चा तरक्की करदा है उस तो बगैर नहीं कर सकदा जे अपना मन ना मारो सही गल है ये बहुत चीजा रख दिया मुझे चीज का आखिरकार थोड़े नाल होर भी जिहड़ियां कुड़ियां खेलदियां होणियां ते कई उन्हां चो चंगे घरां चो भी होणियां ते कई आम चो भी होणियां जिवें तुसीं होंगे
ਉੱਥੇ ਕਦੇ ਇਸ ਚੀਜ਼ਾਂ ਨੂੰ ਲੈ ਕੇ ਲੱਗਦਾ ਕਿ ਯਾਰ ਮੇਰੇ ਕੋਲ ਇਹ ਚੀਜ਼ ਹੁੰਦੀ ਤਾਂ ਮੈਂ ਜ਼ਿਆਦਾ ਅੱਛਾ ਕਰ ਸਕਦੀ ਸੀ ਜਾਂ ਮੈਨੂੰ ਨਹੀਂ ਮਿਲੀ ਹੈਗੀ ਨਹੀਂ ਨਹੀਂ ਜਿਹਨੂੰ ਜਿੰਨਾ ਮਿਲਿਆ ਅਗਰ ਉਸ ਚੀਜ਼ ਕੰਮ ਸਰ ਲਿਆ ਤਾਂ ਬਹੁਤ ਵਧੀਆ ਕਿਉਂਕਿ ਜ਼ਿਆਦਾ ਦੇ ਲਾਲਚ ਬੰਦਾ ਜਿੰਨਾ ਹੁੰਦਾ ਉਹ ਵੀ ਭੁੱਲ ਜਾਂਦਾ ਕਿ ਜਿੰਨਾ ਮੈਨੂੰ ਮਿਲਿਆ ਕਈਆਂ ਨੂੰ ਤਾਂ ਉਹਨਾਂ ਵੀ ਨਹੀਂ ਮਿਲਿਆ ਹੈਗਾ ਜਾਂ ਫਿਰ ਜਿਹਦੇ ਕੋਲ ਜ਼ਿਆਦਾ ਹੈ ਉਹ ਦੇਖ ਕੇ ਅਗਰ ਮੈਂ ਜੇ ਇੰਨਾ ਵੀ ਛੱਡ ਦੇਵਾਂ ਤਾਂ ਫਿਰ ਇਹਦਾ ਵੀ ਕੋਈ ਫਾਇਦਾ ਨਹੀਂ ਆਉਣਾ ਹੁਣ ਜਿਵੇਂ ਕੱਲ੍ਹ ਫੋਨ ਆਇਆ ਇਹਦੀ ਵੈਸੇ ਕਿੰਨੇ ਕੁ ਦਿਨ ਦੀ ਲੱਗ ਰਹੀ ਸੀ ਪ੍ਰੋਸੈਸ ਕਿੰਨੇ ਕੁ ਦਿਨ ਦਾ ਚੱਲ ਰਿਹਾ ਸੀ ਕਿ ਆਖਰਕਾਰ ਉੱਥੇ ਸਿਲੈਕਸ਼ਨ ਹੋਣੀ ਹੈ ਤੇ ਕਿੰਨਾ ਕੁ ਜਿਹੜਾ ਕਿ ਆਖਰ ਹੋ ਨਾ ਹੋ ਦੋਨੇ ਪਾਸੇ ਬੰਦੇ ਦਾ ਦਿਮਾਗ ਚੱਲਦਾ ਇਹ ਤਾਂ ਕਾਫੀ 15 ਦਿਨ ਹੋ ਗਏ ਹੋਣਗੇ ਜੇ ਟੀਮ ਕੱਲ ਨਿਕਲੀ ਹੈ ਉਸ ਤੋਂ ਪਹਿਲਾਂ ਥੋੜਾ ਆਈਡੀਆ ਤਾਂ ਸੀਗਾ ਜਿਵੇਂ ਪਾਸਪੋਰਟ ਵਗੈਰਾ ਮੰਗਿਆ ਸੀ ਤਾਂ ਕਾਫੀ ਆਈਡੀਆ ਸੀਗਾ ਤਾਂ ਟੀਮ ਤਾਂ ਕੱਲ ਨਿਕਲੀ ਆਫੀਸ਼ੀਅਲੀ 15 ਦਿਨ ਤਾਂ ਹੋ ਗਏ ਹੋਣੇ ਤੇ ਹੁਣ ਕੀ ਲੱਗਦਾ ਕਿ ਆਖਰ ਜਦੋਂ ਐਨ ਪ੍ਰੋਪਰ ਤੁਸੀਂ ਦੇਸ਼ ਦੀ ਟੀਮ ਕਨਿਓ ਖੇਡਣਾ ਬਹੁਤ ਵੱਡਾ ਮਾਣ ਹੁੰਦਾ ਆਪਣੇ ਆਪ ਦੇ ਵਿੱਚ ਪ੍ਰੈਸ਼ਰ ਉਸ ਚੀਜ਼ ਦਾ ਵਧੂਗਾ ਜਾਂ ਆਪਦੇ ਪ੍ਰੈਕਟਿਸ ਤੇ ਭਰੋਸਾ ਕਿ ਹਾਂ ਨਹੀਂ ਤੁਸੀਂ ਕਰ ਦੇਣਾ ਨਹੀਂ ਨਹੀਂ ਪ੍ਰੈਸ਼ਰ ਤਾਂ ਘੱਟਦਾ ਸਾਰੇ ਸਾਲ ਏਸੀ ਦੀ ਤਾਂ ਮਿਹਨਤ ਕੀਤੀ ਬਸ ਉੱਥੇ ਜਾ ਕੇ ਇਹੀ ਚੀਜ਼ ਕਰਨੀ ਹੈ ਔਰ ਆਪਣੀ ਟੀਮ ਲਈ ਇਸ ਤੋਂ ਜਿੰਨਾ ਕਰ ਸਕਦੇ ਉਨਾ ਕਰਨਾ ਇਹਦੇ ਚ ਲੱਗਦਾ ਕਿ ਆਮ ਤੌਰ ਤੇ ਬੱਚੇ ਇਹ ਵੀ ਚੀਜ਼ ਇੱਕ ਅੱਜਕੱਲ ਦੇ ਸਿਸਟਮ ਦਾ ਹਿੱਸਾ ਬਣ ਚੁੱਕੀ ਹੈ ਜਿਵੇਂ ਆਪਾਂ ਕਹਿੰਦੇ ਨੇ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਕਰਪਸ਼ਨ ਦਾ ਤੇ ਦੂਜੇ ਪਾਸੇ ਇਹ ਵੀ ਹੈ ਹਰੇਕ ਬੱਚੇ ਨੂੰ ਮੌਕਾ ਨਹੀਂ ਮਿਲ ਪਾਉਂਦਾ ਹੈਗਾ ਜਾਂ ਸਿਸਟਮ ਹੈ ਜਾਂ ਕੋਈ ਪੇਚੀਦਾ ਹੈਗਾ ਤੁਹਾਨੂੰ ਲੱਗਦਾ ਵੀ ਜੇ ਤੁਸੀਂ ਚੰਗੇ ਵੀ ਖੇਡਦੇ ਹੋ ਜਦੋਂ ਤੱਕ ਤੁਹਾਡੇ ਆਸੇ ਪਾਸੇ ਕੋਈ ਕਹਿਣ ਵਾਲਾ ਹੈ ਨਹੀਂ ਵੀ ਅਮਨਜੋਤ ਬਹੁਤ ਵਧੀਆ ਉਦੋਂ ਤੱਕ ਕੋਈ ਸੁਣਵਾਈ ਕਰੇ ਜਾਂ ਠੀਕ ਹੈ ਕਿ ਤੁਹਾਡੀ ਮਿਹਨਤ ਅੱਗੇ ਪੁੱਛ ਪੈਂਦੀ ਹੈ ਨਹੀਂ ਤੁਹਾਨੂੰ ਮਿਹਨਤ ਅੱਗੇ ਜ਼ਰੂਰ ਲੈ ਕੇ ਜਾਏਗੀ ਇਸ ਚੀਜ਼ ਤੇ ਤਾਂ ਜ਼ਿਆਦਾ ਪਤਾ ਨਹੀਂ ਪਰ ਆਪਾਂ ਇਸ ਤੋਂ ਕੁਝ ਕਹਿ ਵੀ ਨਹੀਂ ਸਕਦੇ ਜਿਹਨੂੰ ਜਿੰਨਾ ਲਿਖਿਆ ਉਹਨਾਂ ਤਾਂ ਮਿਲੇਗਾ ਹੀ ਅੱਜ ਨਹੀਂ ਤਾਂ ਕੱਲ੍ਹ ਤਾਂ ਮਿਲੇਗਾ ਹੀ ਆਪਣੀ ਮਿਹਨਤ ਕਰਦੇ ਰਹਿਣਾ ਚਾਹੀਦਾ ਜੀ ਕੀਤੀ ਗਈ ਮਿਹਨਤ ਕਦੇ ਨਾ ਕਦੇ ਫਲ ਦੇ ਜਾਂਦੀ ਹੈ ਜੀ ਤੇ ਉਹੀ ਚੀਜ਼ ਦੀ ਉਦਾਹਰਨ ਹੈ ਬਸ ਇਹ ਉਸ ਚੀਜ਼ ਹੈ ਇਹਨੇ ਆਪਣੀ ਮਿਹਨਤ ਦਾ ਖੈੜਾ ਨਹੀਂ ਛੱਡਿਆ ਜੀ ਮੈਂ ਇਹ ਸੋਚਿਆ ਮੈਂ ਮਿਹਨਤ ਕਰਨੀ ਹੈ ਤੇ ਉਹ ਮੇਰਾ ਟਾਰਗੇਟ ਹੈ ਜੀ ਬਸ ਟਰੋਫੀਆਂ ਬਹੁਤ ਸਾਰੀਆਂ ਪਈਆਂ ਨੇ ਗੀਆਂ ਉਰੇ ਦੇ ਜਿਹੜੇ ਜਿਸ ਤਰ੍ਹਾਂ ਦੇ ਹੁੰਦੇ ਸੀ ਚੈਂਪੀਅਨਸ਼ਿਪਾਂ ਉੱਤੇ ਤੋਂ ਉਮੀਦ ਜਾਗੀ ਸੀਗੀ ਜਦੋਂ ਫਸਟ ਟਾਈਮ ਕਿਤੇ ਗਏ ਹੋਣਗੇ ਖੇਡਣ ਵਾਸਤੇ ਬਾਹਰ ਤੇ ਉੱਥੇ ਜਿੱਤ ਕੇ ਆਏ ਹੋਣਗੇ ਇਹਦਾ ਤਾਂ ਬੜੇ ਸਾਰੇ ਮੈਚ ਖੇਡੇ ਜਿੱਤੇ ਪਰ ਟਾਰਗੇਟ ਤਾਂ ਇੱਕ ਬਹੁਤ ਵੱਡਾ ਸੀਗਾ ਤਾਂ ਉੱਥੇ ਜਾਣ ਤੱਕ ਛੋਟੇ ਛੋਟੇ ਸਟੈਪਸ ਮਿਲਦੇ ਰਹੇ ਮਤਲਬ ਸਹੀ ਟਾਈਮ ਤੇ ਜਿਹੜੀ ਟਰੋਫੀਸ ਚੈਲੰਜਸ ਵਗੈਰਾ ਹੁੰਦੇ ਸੀ ਉੱਥੇ ਨਾਮ ਆਉਂਦਾ ਰਿਹਾ ਤਾਂ ਫਿਰ ਹੌਸਲਾ ਹੋਰ ਵੱਧਦਾ ਰਿਹਾ ਇੱਦਾਂ ਹੀ ਇਹਦੇ ਚ ਜੇ ਕਹੀਏ ਕਿ ਹੁਣ ਤੁਹਾਡੇ ਤੇ ਤਾਂ ਉਹੀ ਗੱਲ ਆ ਜਾਂਦੀ ਹੈ ਵੀ ਜਦੋਂ ਇਹ ਹੁਣ ਤੁਸੀਂ ਧੀ ਰਾਣੀ ਨੂੰ ਛੱਡਣ ਜਾਂਦੇ ਸੀ ਆਉਂਦੇ ਸੀ ਤੁਹਾਡੀ ਤਾਂ ਇੱਕ ਡਿਊਟੀ ਅਲੱਗ ਤੋਂ ਨਾਲ ਸੀ ਦੂਜੀ ਜ਼ਿੰਮੇਵਾਰੀ ਪਰਿਵਾਰ ਨੂੰ ਚਲਾਉਣ ਦੀ ਸੀਗੀ ਤੇ ਦੋਨਾਂ ਦੇ ਵਿੱਚ ਕਈ ਵਾਰੀ ਪੇਚਾ ਫਸਿਆ ਨਹੀਂ ਜੀ ਨਹੀਂ ਐਕਸਟਰਾ ਜਿੱਥੇ ਮੈਂ ਕੰਮ ਕਰਦਾ ਸੀ ਨਾ ਉਹਨਾਂ ਨੂੰ ਪਤਾ ਸੀ ਇਹਨੇ ਬੇਟੀ ਨੂੰ ਲੈਣ ਜਾਣਾ ਸੀ ਉਹ ਕੁਝ ਨਹੀਂ ਬੋਲਦੇ ਸੀਗੇ ਜੀ ਮੈਂ ਕਿਹਾ ਮੈਂ ਹੁਣ ਕੁੜੀ ਨੂੰ ਲੈਣ ਜਾਣਾ ਛੱਡ ਜਾਣਾ ਕੁਦਰਤੀ ਰੱਬ ਵੀ ਸਾਥ ਦਿੰਦਾ ਜੀ ਸੁਖ ਦੇ ਆਪਣੇ ਐਡਜਸਟਮੈਂਟ ਹੋ ਜਾਂਦੀ ਸੀ ਧੀ ਵਾਸਤੇ ਵੈਸੇ ਲੋਕ ਸੋਚ ਲਾਉਂਦੇ ਨੇ ਖੈਰ ਇਹ ਗੱਲਾਂ ਵੈਸੇ ਤਾਂ ਪੁਰਾਣੀਆਂ ਹੋ ਗਈਆਂ ਹੁਣ ਆਮ ਤੌਰ ਤੇ ਅਸੀਂ ਵੀ ਲਗਾਤਾਰ ਮੀਡੀਆ ਵਾਲੇ ਕਹਿੰਦੇ ਰਹਿੰਦੇ ਜੀ ਉੱਥੇ ਧੀ ਰਾਣੀ ਨੇ ਐਂ ਕਰਤਾ ਲੋਕ ਮੁੰਡਾ ਚਾਹੁੰਦੇ ਸੀਗੇ ਖੈਰ ਹੁਣ ਤਾਂ ਮਿੱਥ ਬਹੁਤ ਬਦਲ ਗਈ ਹੈ ਇਸ ਚੀਜ਼ ਦੀ ਪਰ ਉਹ ਕਦੇ ਮਹਿਸੂਸ ਹੋਇਆ ਕਿ ਇਹਦੀ ਜਗ੍ਹਾ ਤੇ ਅਜੀ ਕਦੇ ਦਿਮਾਗ 'ਚ ਹੀ ਨਹੀਂ ਆਈ ਤੇ ਹੁਣ ਅੱਗੇ ਦਾ ਕੀ ਗੁਲਾਮ ਮਨਜੋਤ ਕੀ ਜਿਹੜੇ ਹੁਣ ਮੈਚ ਹੋਣੇ ਨੇਗੇ ਇਹ ਮੈਚਾਂ ਨੂੰ ਲੈ ਕੇ ਤਿਆਰੀ ਉਵੇਂ ਜਾਰੀ ਹੈਗੀ ਜਾਂ ਕੋਈ ਸਪੈਸ਼ਲ ਕੁਛ ਹੋਰ ਕਰ ਰਹੇ ਹੋ ਨਹੀਂ ਹਾਲੇ ਤਾਂ ਤਿਆਰੀ ਤਾਂ ਪੂਰੀ ਚੱਲ ਰਹੀ ਬਸ ਇੱਥੇ ਕਿ ਉੱਥੇ ਜਿੰਨਾ ਮੌਕਾ ਮਿਲੇਗਾ ਉਹਨਾਂ ਕਰਨਾ ਚਾਹੇ ਬੈਟਿੰਗ ਬੋਲਿੰਗ ਫੀਲਡਿੰਗ ਜਿੱਥੇ ਵੀ ਜਿੰਨਾ ਮਿਲੇਗਾ ਉਹਨੇ ਚ ਹੀ ਕਰਨਾ ਹੈ ਯਾਨੀ ਕਿ ਜਿਵੇਂ ਦੱਸ ਦੇ ਵੀ ਤੁਸੀਂ ਆਲਰਾਊਂਡਰ ਸੀਗੇ ਕਿ ਇੱਧਰ ਮਰਜ਼ੀ ਨੂੰ ਉਹ ਕਰ ਲਈਏ ਫਿਰ ਵੀ ਕੋਈ ਪਰਫੈਕਟ ਕੋਸ਼ਿਸ਼ ਕਰੀਏ ਵੀ ਮੈਂ ਬੈਟਸਮੈਨ ਵਧੀਆ ਬਣਾ ਜਾਂ ਬੋਲਰ ਵਧੀਆ ਬਣਾ ਨਹੀਂ ਨਹੀਂ ਮੈਨੂੰ ਆਈ ਲਾਈਕ ਬਸ ਬੈਟਿੰਗ ਬੋਲਿੰਗ ਫੀਲਡਿੰਗ ਜਿਸ ਫੀਲਡ 'ਚ ਵੀ ਮੌਕਾ ਮਿਲੇਗਾ ਉਸੇ ਫੀਲਡ 'ਚ ਕਰਾਂਗੇ ਤੇ ਬਿਲਕੁਲ ਆਮ ਤੌਰ ਤੇ ਜਦੋਂ ਦੇਖਦੇ ਹਾਂ ਕਿ ਆਮ ਪਰਿਵਾਰਾਂ ਦੀ ਹੀ ਵਰਗੀ ਇੱਕ ਤਰ੍ਹਾਂ ਦੀ ਇਹ ਕਹਾਣੀ ਹੈ ਇਹਨਾਂ ਦੀ ਤੇ ਕਹਿ ਸਕਦੇ ਹਾਂ ਕਿ ਪੇਰੈਂਟਸ ਦਾ ਵੀ ਓਡਾ ਵੱਡਾ ਯੋਗਦਾਨ ਕਿਉਂਕਿ ਪਰਿਵਾਰ ਦੇ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਸੈਕਰੀਫਾਈਸ ਕਰਦਾ ਅਧੀਆਂ ਚੀਜ਼ਾਂ ਜੇ ਕਹੀਏ ਕਿ ਕਈ ਵਾਰੀ ਇਹਨਾਂ ਦੇ ਚੇਤੇ ਵੀ ਨਹੀਂ ਹੋਣੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਤੋਂ ਪੈਰ ਪਿੱਛੇ ਖਿੱਚਿਆ ਉਹ ਪੈਰ ਖਿੱਚਣ ਤੋਂ ਪਿੱਛੇ ਖਿੱਚਣ ਤੋਂ ਮਤਲਬ ਇਹ ਨਹੀਂ ਹੈਗਾ ਕਿ ਅਮਜੋਤ ਕਰਨੀ ਹੋ ਬਲਕਿ ਮੇਰਾ ਉਹ ਹੈ ਕਿ ਆਖਰ ਆਪਦੀਆਂ ਇੱਛਾਵਾਂ ਬੰਦਾ ਮਾਰ ਲੈਂਦਾ ਲਾਸਟ 'ਚ ਇੱਕ ਚੀਜ਼ ਤੁਹਾਨੂੰ ਹੋਰ ਮੇਰੇ ਗੱਲ ਕਰਦੇ ਕਰਦੇ ਆ ਗਈ ਕਈ ਵਾਰੀ ਹੁੰਦਾ ਇਹ ਮੈਂ ਤੁਹਾਨੂੰ ਤਾਂ ਪੁੱਛ ਰਿਹਾ ਕਿਉਂਕਿ ਆਮ ਜੀ ਫੈਮਿਲੀ ਜਿਵੇਂ ਤੁਸੀਂ ਕਿਹਾ ਵੀ ਮਿਡਲ ਕਲਾਸ ਫੈਮਿਲੀ ਵੀ ਜੇ ਕਹੀਏ ਕਿ ਬਿਲਕੁਲ ਪੂਰ ਕਲਾਸ ਫੈਮਿਲੀ ਦੀ ਤਰ੍ਹਾਂ ਹੀ ਹੁੰਦੀ ਅੱਜ ਦੀ ਜਿਹੜੀ ਮਿਡਲ ਕਲਾਸ ਹੈ ਜਿਉਂ ਜਿਉਂ ਅੱਗੇ ਜਿਵੇਂ ਹੁਣ ਖਰਚੇ ਵੱਧ ਰਹੇ ਨੇਗੇ ਸਮਾਂ ਵੱਧ ਰਿਹਾ ਹੋ ਗਈ ਜੀ ਹੁਣ ਤਾਂ ਹਾਈ ਲੈਵਲ ਤੇ ਲੋ ਲੈਵਲ ਰਹਿ ਗਿਆ ਜੀ ਹਾਂ ਬਸ ਹੁਣ ਕਹਿੰਦੀ ਰੋੜ ਨਹੀਂ ਤੁਸੀਂ ਕਿਹੜੇ ਲੈਵਲ 'ਚ ਆ ਗਏ ਜੀ ਤੇ ਇਹ ਚੀਜ਼ਾਂ ਨੂੰ ਲੈ ਕੇ ਮਲਾਲ ਹੋਇਆ ਕਿਸੇ ਤਰ੍ਹਾਂ ਦਾ ਵੀ ਆਖਰਕਾਰ ਸ਼ਾਇਦ ਸਮਾਂ ਮਿਲਦਾ ਹੋਰ ਕਰਦਾ ਤੁਸੀਂ ਆਪਦੇ ਕੰਮ 'ਚ ਤਰੱਕੀ ਕਰ ਸਕਦੇ ਸੀ ਨਹੀਂ ਸਾਡੇ ਕੰਮ 'ਚ ਕੋਈ ਤਰੱਕੀ ਨਹੀਂ ਹੈਗੀ ਸਾਡੇ ਕੰਮ ਪਿੱਛੇ ਤੋਂ ਘਟਦਾ ਹੀ ਹੈ ਜੀ ਦੋ ਹੱਥਾਂ ਤੋਂ ਕਹਿੰਦਾ ਕਿੰਨੀ ਮਿਹਨਤ ਕਰ ਲਾਂਗੇ ਜੀ ਸਾਡੇ ਘਰ ਕੋਈ ਟ੍ਰੇਡਿੰਗ ਲੈਣਾ ਜਿੰਨੀ ਮਿਹਨਤ ਕਰਾਂਗੇ ਓਨਾ ਹੀ ਮਿਲਣਾ ਜੀ ਖੂਹ ਦੀ ਮਿੱਟੀ ਖੂਹ ਲੱਗਦੀ ਹੈ ਜੀ ਇਹ ਕੰਮ ਹੈ ਚਲੋ ਜੇ ਕਹੀਏ ਕਿ ਮੇਲ ਕਰੂਗਾ ਤਾਂ ਜਿਵੇਂ ਹੁਣ ਅਮਨਜੋਤ ਦਾ ਹੌਸਲਾ ਅੱਗੇ ਵੱਧ ਰਿਹਾ ਤੇ ਨਾਲ ਨਾਲ ਜਿਹੜੇ ਹੁਣ ਅੱਗੇ ਉਮੀਦ
परिवार दीआं दुआवां दे नाल नाल हुण लोक वी आखिरकार देखणगे कि अमनजोत जदों खेड रही है देश वल्लों तां किस तरहां दे नाल माण वधाउंदी आ अगे। वीडियो जर्नलिस्ट अमन दे नाल सुमित सिंह और जरा स्पोक्समैन टीवी मोहाली।